गुरमेल कराचों जी, छाहड़ पिंड सरपंच पीतू जी, आम आदमी पार्टी के सारे दर्जा ब दर्जा अहुदेदार साहबान, सारे दे नाम लमा तो काफ़ी लंबा समा लग जूगा, जिन्हें भी तुसी चेयर साहबान तुसी कदम जिन्हें भी चल के आए हो चलिया होया एक कदम साडे सिर मत्थे, सब तो पहला सारे सत श्री अकाल, वाहिगुरु जी का खालसा वाहिगुरु जी की फतह। दिड़बे की धरती बड़ी पवित्र धरती है, बाबा बैर सियाणा की धरती है। दिड़बे की धरती शहीदां की धरती है, इनकलाबी लोगों की धरती है। कबड्डी के बड़े बड़े प्लेयर इस धरती तो पैदा हुए और जिस वेले मैं अपने करियर की शुरुआत कर रहा सी अपनी 17-18 साल की उम्र च, उस वेले भी दिड़बे च आना जाना बनया रहिंदा सी। क्योंकि जिहड़ी कैसेट कंपनी सी उदों कैसटां हुंदियां सी, जरनैल कमान साहब CMC कंपनी दे जिहड़े करता धरता सी, बहुत सारा प्रेस दे विच मेरे दोस्त बैठे ने, मैं सारयां नूं लगभग 9 एकड़ दे विच 9,06,00,000 दे विच तहसील कंपलैक्स बनूगा। पूरे पंजाब च पहले फेज दे विच 95 करोड़ की लागत नाल 18 तहसील कंपलैक्स बना रहे हैं, सब तहसील कंपलैक्स बना रहे हैं। इस तो बाद मैं चीमे जाऊंगा, चीमा मंडी, उत्थे सब तहसील कंपलैक्स का उद्घाटन करना है। और जदों ये मेरे को आइडिया आया तो मैं अफसर नाल गल की, मैं कहा भी हुण पैसे भावें तुसीं वध ला लो पर तहसील कंपलैक्स 1 साल वास्ते जां आउण वाले 2-4 साल वास्ते नहीं, आउण वाले 30 साल वास्ते बनाउणा है। 5 मंजिला बनूंगा जी, 5 मंजिला बर्न कर रहा यार, उन्ना ही फिर मैं 5 मंजिला बनूंगा। SDM दा दफ्तर इत्थे होऊगा, DSP दा दफ्तर इत्थे होऊगा, बिच्चे BDPO दा दफ्तर, CDPO फर्द केंद्र इत्थे होणगे इक्को कंपलैक्स च, ते नाल ही उन्हां दी रहायश भी इत्थे होऊगी, उह रहणगे भी इत्थे। DSP दी रहायश इत्थे होऊगी, SDM दी रहायश, बहुत मॉडर्न बनावांगे कि इलाका जिहड़ा है वह सेफ रहे। हुण जिस तरह चीमा साहब ने दस्सिया कदे किधर जाना पैंदा, कदे किधर जाना पैंदा, वह खज्जल खुआरियां बंद कर दे। सो दिड़बे नूं एक बहुत मॉडर्न किस्म की तहसील कंपलैक्स जिहड़ी है वह मिल रही है, चीमा मंडी नूं मिलेगी। अगली बारी लहरे वाले दी है, लहरे वाले बैठे। सो असीं चाहुंदे हां कि लोक आउण, इक्को दफ्तर इक्को छत थले उन्होंने काम हो जाए, यह ना हो तू उधर जा फिर उधर इधर नू आ फिर उधर जा। उतों फिर ना रिश्वत दे मौके पैदा हो जाते हैं, अलग है यार मेरे गेड़े घटा दे यार, वह कहना मैं करवा दूं आप ही काम, तू कल नू ले जी तू इन्ने दे दे बस, ये ना रिश्वत के मौके पैदा होंगे, इन्ने गेड़े मरवा बंदा कहना यार सदनों 100 रुपये ही दे देने यार, इतों पैदा होंगी है रिश्वत, जड़ा तो ही खत्म कर लिए आप बस भी इको दफ्तर चाहे इतने सारा कुछ हो गया, इतों ही बंदा गया अपने काम से गया घरें गया जिथे मर्जी। सारे पंजाब तहसील बनावांगे इदा दी, बहुत सारे पिंड ने पता नहीं किवें वंडे हुए ने, थाना कोई होर पैंदा नेड़े कोई होर पैंदा, अकौरियां देखो कौड़िया थाना है आप छाज ली जाते हैं, लै ये किने बनाते भी रियासत ठीक हो जूगा, वह काम थोड़ा थोड़ा थाना थोड़े अंडर ही हो, जगह इन्हों की वरती है, पानी इन्हों का पीते धरती चु कट के ये छाज ली जाते हैं, ठीक है ना। MP वेले मैंने तुम्हें दस्या मेरे याद ने सारिया, बहुत सारे पिंड इतने ने, DSP होर पैंदा वह इन्नी दूर पैंदा भी उत्थे जा ही नहीं सकते, जमा 2 किलोमीटर से DSP कहना मैं किसी होर इलाके का, यह किने बंडे इलाके यार, ठीक कर दो लोगों हिसाब नाल।
ਇਹ ਕਿਹੜੀ ਗੱਲ ਹੈ? ਇਹ ਰੱਬ ਨੇ ਤਾਂ ਨਹੀਂ ਬਣਾ ਕੇ ਭੇਜੇ, ਇਹ ਇੱਥੇ ਬਣਾਏ ਨੇ ਇਹਨਾਂ ਨੇ। ਪਤਾ ਨਹੀਂ ਸੋਤਾ ਨਹੀਂ ਹੁੰਦਾ ਸੀਗਾ ਉੱਥੇ, ਅਸੀਂ ਦਫ਼ਤਰਾਂ 'ਚ ਬੈਠੇ ਘੁੱਗੀਆਂ ਮਾਰਦੇ, ਚਲੋ ਜੀ ਕੌੜੀਆਂ ਨੂੰ ਛਾਜਲੀ 'ਚ ਪਾ ਦਿਓ। ਕਦੇ ਕੌੜੀਆਂ ਗਏ ਹੋਣ ਤਾਂ ਪਤਾ ਲੱਗੇ, ਛਾਜਲੀ ਗਏ ਹੋਣ, ਕਦੇ ਕੋ ਭਾਈ ਕੀ ਪਿਸ਼ੌਰ ਵਿੱਚ ਦੀ ਲੰਘੇ ਹੋਣ, ਕਦੇ ਪਤਾ ਲੱਗੇ। ਜਦੋਂ ਪਤਾ ਹੀ ਨਹੀਂ ਉਹਨਾਂ ਨੂੰ, ਉਹਨਾਂ ਦਾ ਇਹ ਹੁੰਦਾ ਹਾਂ ਕੌਰੀਆਂ ਇੱਕ ਗਾਓ ਹੈ, ਛਾਜਲੀ ਜੇ ਬਿਗ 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 ਗਾਓ ਲੈ ਲਾ। ਹੁਣ ਨੀਚੇ ਮੈਂ ਕਿਵੇਂ ਲਾਵਾਂ ਦੱਸ? ਬੜੇ ਯਾਰ ਗਲਤ ਬੰਦਿਆਂ ਦੇ ਹੱਥ ਪੰਜਾਬ ਰਿਹਾ ਬਹੁਤ। ਪਰ ਆਪਣੇ ਕੋਲ ਹੱਲ ਹੱਲ ਕੋਈ ਨਹੀਂ, ਕੋਈ ਦੋ ਸੀਗੇ, ਹੁਣ ਉਹ ਦੋਨੇ ਤੁਸੀਂ ਲਾ ਤੇ, ਹੁਣ ਤੁਹਾਡੀ ਆਪਣੀ ਸਰਕਾਰ ਹੈ। ਤੁਹਾਨੂੰ ਕਦੇ ਲੱਗਿਆ ਹੈ ਵੀ ਬਗਾਨੀ ਸਰਕਾਰ ਹੈ? ਜਾਂ ਮੈਂ ਭਾਸ਼ਣ ਦਿੰਦਾ ਵਾਂ ਕਿ ਮੁੱਖ ਮੰਤਰੀ ਬੋਲਦਾ, ਮੈਨੂੰ ਕਹਿੰਦੇ ਇੱਥੇ ਨਹੀਂ ਚਾਹੀਦਾ ਹੁੰਦਾ, ਜਿੱਥੇ ਜਾਂਦਾ ਉੱਥੇ ਕਹਿ ਦਿੰਦੇ ਨੇ ਪਹਿਲੀ ਵਾਰ ਸੀ ਮਾਰਿਆ। ਮੈਂ ਕਿਹਾ ਪਹਿਲਾਂ ਕਿੱਥੇ ਜਾਂਦਾ ਸੀ ਫਿਰ? ਮੁੱਖ ਮੰਤਰੀ ਦਾ ਕੰਮ ਹੈ ਜੀ ਪਲੈਨਿੰਗ ਬਣਾਵੇ, ਪਲੈਨਿੰਗ ਬਣਾ ਕੇ ਉਹਨੂੰ ਐਗਜੀਕਿਊਟ ਕਰੇ, ਉਹਨੂੰ ਅਮਲੀ ਰੂਪ ਵੀ ਦਵਾਵੇ। ਤੁਹਾਡੇ ਚੀਮਾ ਸਾਹਿਬ ਬੈਠੇ ਆ ਖਜ਼ਾਨਾ ਮੰਤਰੀ ਨੇ, 14 ਮਹੀਨੇ ਹੋ ਗਏ ਆਪਣੀ ਸਰਕਾਰ ਬਣੀ ਨੂੰ, ਕਦੇ ਮੇਰੇ ਮੂੰਹੋਂ ਸੁਣਿਆ ਕਿ ਖਜ਼ਾਨਾ ਖਾਲੀ ਆ? ਕਿਉਂ? ਲੋਕਾਂ ਨੂੰ ਦੇਣ ਵਾਸਤੇ ਕਦੇ ਖਜ਼ਾਨਾ ਖਾਲੀ ਨਹੀਂ ਹੁੰਦਾ, ਨੀਅਤ ਚੰਗੀ ਹੋਣੀ ਚਾਹੀਦੀ ਹੈ। ਇਹ ਸਹੁੰ ਚੁੱਕਣ ਸਾਰ ਕਹਿੰਦੇ ਖਜ਼ਾਨਾ ਖਾਲੀ ਹੈ। ਕਿਉਂ ਖਜ਼ਾਨਾ ਖਾਲੀ ਹੈ ਬਈ? ਖਜ਼ਾਨਾ ਭਰਿਆ ਹੋਇਆ, ਲੋਕਾਂ ਵਾਸਤੇ ਭਰਿਆ ਹੋਇਆ, ਆਪਦੇ ਵਾਸਤੇ ਨਹੀਂ ਨਾ ਖਾਲੀ ਹੁੰਦਾ। ਆ ਹੁਣ ਜਿਹੜੇ ਜਦੋਂ ਇਹ ਕਹਿੰਦੇ ਸੀ, ਅਸੀਂ ਕਹਿੰਦੇ ਸੀ ਕਿ ਕੇਜਰੀਵਾਲ ਸਾਹਿਬ ਆਉਂਦੇ ਸੀ ਇੱਥੇ ਨਾਲ ਵੀ ਬਿਜਲੀ ਫ੍ਰੀ ਦੇਵਾਂਗੇ, ਲੈ ਹੋਰ ਨਾ ਦੇ ਦੇਣੇ, ਇਹ ਕਿਤੇ ਪੈਸੇ ਕਿੱਥੋਂ ਲਿਆਉਣਗੇ? ਅਸੀਂ ਦੱਸਿਆ ਨਹੀਂ ਇਹਨਾਂ ਨੂੰ ਪੈਸੇ ਕਿੱਥੋਂ ਲਿਆਵਾਂਗੇ, ਸਾਨੂੰ ਪਤਾ ਸੀ ਪੈਸੇ ਇਹਨਾਂ 'ਚੋਂ ਲਿਆਵਾਂਗੇ ਅਸੀਂ, ਜਿਹੜੇ ਪੁੱਛਦੇ ਨੇ ਵੀ ਕਿੱਥੋਂ ਲਿਆਉਣਗੇ। ਹੁਣ ਉਹਨਾਂ 'ਚੋਂ ਕੱਢ ਰਿਹਾ ਨਾ, ਰੋਜ਼ ਫੜਿਆ ਜਾਂਦਾ ਇੱਕ ਅੱਧਾ, ਸਾਰੀਆਂ ਪ੍ਰੋਪਰਟੀਆਂ ਪ੍ਰੋਪਰਟੀਆਂ ਉਹਨਾਂ ਦੀਆਂ ਅਟੈਚ ਕਰਾਂਗੇ, ਜਿੰਨੀ ਉਹਨਾਂ ਨੇ ਕਰਪਸ਼ਨ ਕਰਕੇ ਪੈਸਾ ਕਮਾਇਆ, ਦੁੱਗਣੇ ਤਿੱਗਣੇ ਰੇਟ 'ਤੇ ਨਿਲਾਮੀਆਂ ਕਰਕੇ ਸਿੱਧਾ ਖਜ਼ਾਨੇ 'ਚ, ਖਜ਼ਾਨੇ 'ਚੋਂ ਸਿੱਧਾ ਲੋਕਾਂ ਕੋਲ, ਬਸ ਸਿੰਪਲ ਆ। ਰੂਟ ਬਦਲ ਦਾਂਗੇ ਉਹਦਾ, ਪਹਿਲਾਂ ਰੂਟ ਸੀ ਲੋਕਾਂ ਦੀਆਂ ਜੇਬਾਂ 'ਚੋਂ ਸਿੱਧਾ ਇਹਨਾਂ ਦੀਆਂ ਜੇਬਾਂ 'ਚ, ਖਜ਼ਾਨਾ ਵਿੱਚ ਆਉਂਦਾ ਹੀ ਨਹੀਂ ਸੀ, ਇਸ ਕਰਕੇ ਉਹ ਵਿਚਾਰਾ ਖਾਲੀ ਰਹਿੰਦਾ ਸੀ। ਹੁਣ ਅਸੀਂ ਲੀਡਰਾਂ 'ਚੋਂ, ਲੀਡਰਾਂ ਨੇ ਕਰਪਸ਼ਨ ਕੀਤੀ, ਪੈਸੇ ਖਾਧੇ ਲੋਕਾਂ ਦੇ, ਉਹ ਖਜ਼ਾਨੇ 'ਚ, ਖਜ਼ਾਨੇ 'ਚੋਂ ਵਿਆਜ ਸਮੇਤ ਲੋਕਾਂ ਕੋਲ, ਚਾਹੇ ਉਹ ਬਿਜਲੀ ਰਾਹੀਂ ਦੇਈਏ, ਚਾਹੇ ਸੜਕਾਂ ਬਣਾਉਣ ਕਰਕੇ ਦੇਈਏ, ਚਾਹੇ ਇਹੋ ਜਿਹੀਆਂ ਤਹਿਸੀਲਾਂ ਬਣਾਉਣ ਕਰਕੇ ਦੇਈਏ, ਚਾਹੇ ਮੁਹੱਲਾ ਕਲੀਨਿਕ ਬਣਾਈਏ, ਚਾਹੇ ਸਕੂਲ ਬਣਾਈਏ, ਨੌਕਰੀਆਂ ਦੇਈਏ, ਦੇਵਾਂਗੇ ਨਾ। ਹੁਣ ਤੁਸੀਂ ਦੇਖ ਲਓ 10.53 ਕਰੋੜ, ਯਾਨੀ ਕਿ 10.5 ਕਰੋੜ ਦਾ ਲਾਗਤ ਸੀ ਇਹਦੀ, ਐਸਟੀਮੇਟ ਬਣਾਇਆ, ਜਿਹੜਾ ਬਣ ਗਿਆ 9.6 ਕਰੋੜ 'ਚ, 1,47,00,000 ਬਚ ਗਿਆ। ਜੇ ਉਹ ਹੁੰਦੇ ਆ 10.53, 25-30 ਤੇ ਜਾਂਦਾ ਇਹ, ਕਿਹੜਾ ਕੋਈ ਪੁੱਛਦਾ? ਜੇ ਅਸੀਂ ਅੱਜ ਤੁਹਾਨੂੰ ਨਾਂ ਦੱਸਦੇ ਤੁਸੀਂ ਪੁੱਛਦੇ ਇਹ ਕਿੰਨੇ 'ਚ ਬਣਿਆ? ਅਸੀਂ ਦੱਸ ਰਹੇ ਹਾਂ ਤੁਹਾਨੂੰ, ਕਿਉਂਕਿ ਅਸੀਂ ਤੁਹਾਡੇ ਵਰਗੇ ਹਾਂ ਕਿ ਭਾਈ ਇਹਦੇ 'ਚੋਂ ਵੀ ਆਪਾਂ 1,47,00,000 ਬਣਾ ਲਿਆ, 1.5 ਕਰੋੜ ਬਚ ਗਿਆ। ਮੈਂ ਕਿਸੇ ਨੂੰ ਤਨਖਾਹ ਦਿਉਂ, ਮੈਂ ਉਸੇ 1.5 ਕਰੋੜ ਨਾਲ ਕਿਸੇ ਸਕੂਲਾਂ 'ਚ ਕਿਤਾਬਾਂ ਦੇ ਦਾਂਗੇ। ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਹੁੰਦਾ, ਕੰਮ ਆ ਜੂਗਾ ਕਿਤੇ, ਕਿਸੇ ਗਰੀਬ ਦੇ ਮੂੰਹ 'ਚ ਬੁਰਕੀ ਪੈ ਜੂ, ਕਿਸੇ ਬੱਚੇ ਦੀ ਕੋਈ ਕਿਤਾਬ ਦਾ ਪੰਨਾ ਬਣ ਜੂ, ਆਹੀ 1.5 ਕਰੋੜ। ਸੋ ਇਸ ਕਰਕੇ ਤੁਹਾਨੂੰ ਕਹਿੰਦੇ ਅਸੀਂ ਕਿ ਜਿਹੜਾ ਕੰਮ ਕਰ ਰਹੇ ਹਾਂ ਅਸੀਂ ਪੈਸੇ ਬਚਾ ਕੇ ਕਰ ਰਹੇ ਹਾਂ, ਇਸੇ ਕਰਕੇ ਅਸੀਂ ਕਦੇ ਨਹੀਂ ਕਹਿੰਦੇ ਕਿ ਖਜ਼ਾਨਾ ਖਾਲੀ ਹੈ। ਚਾਹੇ ਉਹ ਕਿਸਾਨਾਂ ਨੂੰ ਦੇਣੀ ਹੋਵੇ ਕਿਸ਼ਤ ਕੋਈ, ਪਿੱਛੇ ਜੇ ਮੌਸਮ ਖਰਾਬ ਹੋ ਗਿਆ ਸੀ, ਗੜੇ ਪੈ ਗਏ ਸੀ, 15-15 ਹਜ਼ਾਰ ਰੁਪਏ ਦਿੱਤਾ। ਕੇਂਦਰ ਕਹਿੰਦਾ 21 ਰੁਪਏ ਕੱਟਾਂਗੇ ਕੁਇੰਟਲ ਦੇ, ਦਾਣਾ ਖਰਾਬ ਹੈ। ਮੈਂ ਕੱਟ ਲਓ ਕੋਈ ਗੱਲ ਨਹੀਂ, ਮੈਂ ਆਪ ਹੀ ਦੇ ਦੂੰਗਾ, ਅਗਲੀ ਵਾਰ ਆਇਓ ਸਾਡੇ ਕੋਲੋਂ ਫਿਰ ਚੌਲ ਲੈਣ, ਉਹ ਵੀ ਲਿਖ ਲਏ ਮੈਂ ਜਦੋਂ ਉਦੋਂ ਆਉਣਗੇ ਨਾ, ਮੂੰਗੀ ਲੈਣ, ਚੌਲ ਲੈਣ, ਦਾਲਾਂ ਲੈਣ, ਉਦੋਂ ਕਰੂੰਗਾ, ਪਹਿਲਾਂ ਉਹ ਹਿਸਾਬ ਕਰੋ, ਨਹੀਂ ਤਾਂ ਸਿੱਧਾ ਵੇਚਾਂਗੇ ਬੰਗਾਲ ਨੂੰ, ਕੋਈ ਗੱਲ ਨਹੀਂ। ਜਿਹੜਾ ਸਾਡਾ ਹੱਕ ਹੈ ਉਹ ਨਹੀਂ ਛੱਡਦੇ ਉੱਥੇ, ਪਰ ਉਹਨਾਂ ਦਾ ਬਾਹਲਾ ਵੀ ਅਸੀਂ ਉਹਨਾਂ ਦੀਆਂ ਮਿਹਨਤਾਂ ਨਹੀਂ ਕਰਨੀ, ਪੰਜਾਬ ਨੂੰ ਆਪ ਹੀ ਪੈਰਾਂ ਸਿਰ ਕਰਨਾ ਅਸੀਂ। ਪੰਜਾਬ ਬਹੁਤ ਵਾਰੀ ਡਿੱਗਿਆ, ਪੰਜਾਬ ਬਹੁਤ ਵਾਰੀ ਖੜਾ ਵੀ ਹੋਇਆ, ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ, ਇੱਥੇ ਫੁੱਲ ਉੱਗਣਗੇ, ਇੱਥੇ ਭੰਗੜੇ ਪੈਣਗੇ, ਪੰਜਾਬ ਬਹੁਤ ਕਾਬਲ ਹੈ ਕਿ ਆਪ ਖੜਾ ਹੋ ਜੂਗਾ ਕਿਸੇ ਦੀ, ਸਾਨੂੰ ਜ਼ਿਆਦਾ
मिन्ता तरले करने की लोड़ नहीं। आरडीएफ का पैसा है वो साडा हक है, रूरल डिवेलपमेंट फंड का वो साडा हक है, वो पैसे असं छड़ते नहीं उन्हें, चाहे जो जिम्मे मर्जी करिए पैसे लवेंगे। वो मंडिया बननगिया नवी, सड़क बननगिया पिंड वाली, रोक लैन कोई नहीं, रोक लिया पैसा 3-4 हज़ार करोड़ बन गया, हूँ रोक रखे की कर लोगे, रोक रखे कि चेर रोक लोगे फिर। सो जो राज्य का हक है वह तो असं लैके हटा, असी नहीं ऐदा। हाँ बद असी मंगते नहीं, असं आप पैदा करना, साड़ी तो कौम जी बहुत मेहनती कौम है, असं तो मिट्टी चो सोना गा लें। सो ये पूरे सब डिवीजन 35 पिंड ने, 95,000 की आबादी को यह फायदा होगा। और मेरा आपका पिंड भी, क्योंकि दिड़बा हल्के पैंदा है, आखिरी पिंड है मेरा जिहड़ा दिड़बा हल्के का, फिर धर्मगढ़ अपना कणकाल गंडुआ डसका ये आ जाते बिच, तो जे इतों फिर उस तो बाद लहरे तो जो इधर आ जाइए मुड़ के, क्योंकि लहरे के परले पासे वाले पिंड तो फिर सारे लहरा गागा च आ जाते हैं। सो मैं कले कले पिंड का नक्शा जानदा, मैं कले क्योंकि अपनी तो रिश्तेदारियां ने एक दूजे ने दातियां, कई सांझ है, इको पत्तन का पानी पीने, अपने कोई फर्क नहीं। सो दिड़बे वास्ते, संगरूर इलाके वास्ते जदों बुलाओगे हाजिर हो जाएंगे। पैसे कमाना ये बहुत इनकम का उहदा कम बहुत पिछे रह गया जी। मैनू पत्रकार कहिंदे भी मुख्यमंत्री वाली कुर्सी ते बह के पहला जिहड़े बहिंदे हुंदे सी कुर्सी ते, उन्हां दे दिमाग खराब हो जांदे सी, थोड़ा नहीं होया हजे तक। मैं कहा भी कोई फर्क है, वह कुर्सी ते बह के मशहूर हुंदे सी, मैं मशहूर होके कुर्सी ते बैठा, इन्ना क फर्क है बस। सो मैनू तां तुसीं बहुत 17-18 साल दे नूं ही इन्ना माण सत्कार देता सी, तो बस हूँ तो यही है भी परमात्मा अगे यही अरदास करी दी है कि पंजाब के भले वास्ते जिन्ना काम कर लिए उन्ना ही थोड़ा है, लोगों के हक के फैसले होन और लोगों के काम होन, लोग सुखी होन, नौकरियां मिलन, रोजगार मिले, साढ़े धियां पुत इत ही अपने परिवारों के आके रहन, रोटी खान, खुशियां गमियां अपन इत ही अपने परिवारों होन, क्यों बाहरले मुल्कों भजिए 40-40 लाख रुपया 35-35 लाख रुपया दे के, उत्थे कोई जिंदगी सौखी नहीं हैगी, उत्थे कोई दरख्तों नहीं लगते डालर भी जान सार झाड़न लग जूगा, वो उत्थे बहुत औखी कमाई है। सो इत ही आपां काम देईए मुंडे नूं, नौजवान मुंडे नूं व्यापार लैके आईए, बहुत बड़िया बड़िया फैक्ट्रियां आ रही ने, और असी थोड़ा तो इलाका खास तौर पर क्योंकि दिल्ली उन्होंने दिल्ली का चाहिए होंगे रेल लिंक तो सड़क लिंक, आ दिल्ली वाला लिंक हैगा अपने को, इतों 3 घंटे दिल्ली है, इस तरह अपने को रेल का लिंक है। सो इस करके इस इलाके तो असं बहुत खास तौर पर, मैं जिन्हें भी निवेशक आते हैं उद्योगपति आते हैं, मैं उन्होंने कहना कि दिड़बा पातड़ा खनौरी मोणक लहरा छाजली इधरले पिंड आओ, अज थोनू माहौल भी देवे, मेहनती लोग ने, साडे मुंडे कुड़ियां काम दे दो बस, साडे मुंडे कुड़ियां तड़की जान शाम नू काम तो घर आन, पैसे कमाउन, लोगों के चुल्हे चलन, आही साडी तां इक उन्हां तो मंग रहिंदी, असीं कोई उन्हां तो हिस्सा नहीं मंगदे। एक मैनू मिलिया हुणी, मैं ना तुसीं देखी होणी फोटो, धर्मशाला गया सी, ओह मैच सी पंजाब वालिआं दा, उत्थे एक पंजाब का प्लेयर मिलिया मैं, मैं ना नहीं दसना वह, वो मैं पर लै गया थोड़ा जा, पंजाब की टीम च खेडता प्लेयर, वो कहना जी मैं पेपर दिता सीगा अफसरी का, नंबर तो वधिया आ गए सी कहना, पर मेरा जिन्ना बनता से उन्ने नंबर नहीं आए, फिर मैं स्पोर्ट्स वाले कोटे च पाता आपका नाम भी मैं खिडारी हाँ नैशनल लैवल का, कहिंदा कैप्टन साहब की सरकार सी, कहिंदे हाँ हुण बन जू तेरा काम, कहिंदे इन्हें नूं कैप्टन बदल गया जी, कैप्टन लाता इन्होंने, कहे चन्नी साहब आ गए, कहिंदा मैं ते मेरे बापू चन्नी कोल गए, चन्नी कहिंदा मेरे भाणजे नूं मिल लो, हुण भाणजे नूं
ਤੇ ਉਹ ਕਹਿੰਦਾ ਮੈਂ ਭਾਣਜੇ ਕੋਲ ਚਲੇ ਗਏ। ਉਹ ਕਹਿੰਦਾ ਹਾਂ, ਕਾਗਜ਼ ਦੇਖ ਕੇ ਕਹਿੰਦਾ ਹਾਂ ਬਣ ਜੂ, ਦੋ ਕਰ ਦਿਓ। ਕਹਿੰਦਾ ਠੀਕ ਹੈ ਜੀ। ਕਹਿੰਦਾ ਸਾਡੀ ਜੱਟ ਬੁੱਧੀ ਜੀ, ਅਸੀਂ ਕਹਿੰਦਾ ਤੀਜੇ ਦਿਨ 2 ਲੱਖ ਲੈ ਕੇ ਚਲੇ ਗਏ ਉਹਦੇ ਕੋਲ। ਉਹਨੇ ਕਹਿੰਦਾ ਨਾਲੇ ਤਾਂ ਕੱਢੀਆਂ ਗਾਲਾਂ। ਕਹਿੰਦਾ ਨਾਲੇ ਕਹਿੰਦਾ ਤੁਹਾਨੂੰ ਪਤਾ ਨਹੀਂ 2 ਦਾ ਮਤਲਬ 2 ਕਰੋੜ ਹੁੰਦਾ, ਐਡੇ ਐਡੇ ਗਰੀਬ ਪਏ ਨੇ ਇੱਥੇ। ਉਹ ਕਹਿੰਦੇ ਅਸੀਂ ਗਰੀਬ ਹਾਂ। ਉਹ ਕਹਿੰਦਾ ਜੀ ਬਸ ਕਾਗਜ਼ ਉੱਥੇ ਪਏ ਨੇ ਜੀ। ਕਹਿੰਦਾ ਬਸ 2 ਦਾ ਮਤਲਬ ਨਹੀਂ ਸਮਝ ਸਕੇ। ਇਹਨਾਂ ਲਈ 2 ਕਰੋੜ ਹੈ, ਇਹਨਾਂ ਲਈ ਲੱਖ ਨਹੀਂ ਹੈਗਾ। ਆਪਾਂ ਕਦੇ ਇੰਨੀਆਂ ਠੀਕਰੀਆਂ ਵੀ ਨਹੀਂ ਗਿਣੀਆਂ। ਇਹ ਹਾਲਤ ਹੈ ਇਹਨਾਂ ਦੀ। ਫਿਰ ਕਹਿੰਦੇ ਅਸੀਂ ਗਰੀਬ ਹਾਂ, ਅਸੀਂ ਤਾਂ ਗਰੀਬ ਹਾਂ। ਜਦੋਂ ਵਿਜੀਲੈਂਸ ਜਾਂਦੀ ਆ ਗਰੀਬਾਂ ਨੂੰ ਤੰਗ ਕਰਦੇ, ਵਿਜੀਲੈਂਸ ਗਰੀਬਾਂ ਦੇ ਘਰੇ ਜਾਂਦੀ ਹੁੰਦੀ ਜੀ, ਤੇ ਘਰਾਂ ਚੋਂ ਮਿਲਦੀਆਂ ਨੋਟ ਗਿਣਨ ਵਾਲੀਆਂ ਮਸ਼ੀਨਾਂ, ਉਹ ਕੀ ਕਰਦੀਆਂ ਉੱਥੇ ਜਵਾਕ ਖੇਡਦੇ ਉਹਦੇ ਨਾਲ, ਵੀ ਬੱਚੇ ਨੋਟ ਗਿਣ ਗਿਣ ਖੇਡਦੇ ਨੇ। ਲੋਕਾਂ ਦਾ ਲੁੱਟਿਆ ਹੋਇਆ ਪੈਸਾ, ਇਕੱਲੇ ਇਕੱਲੇ ਪੈਸੇ ਦਾ ਹਿਸਾਬ ਲਊਂਗਾ ਮੈਂ, ਸਿੱਧਾ ਖਜ਼ਾਨੇ 'ਚ ਸਿੱਧਾ ਤੁਹਾਡੇ ਕੋਲੇ। ਕੋਈ ਅਸੀਂ ਬਖਸ਼ਣਾ ਨਹੀਂ ਹੈਗਾ ਵੀ ਆਹ ਐਡਾ ਵੱਡਾ ਬੰਦਾ ਹੈ, ਇਹਦੀ BJP 'ਚ ਹੈ, ਇਹਦੀ CJP 'ਚ ਹੈ, ਇਹਦੀ DJP 'ਚ, ਨਾ, ਜਿੱਥੇ ਮਰਜ਼ੀ ਹੈ। ਜੇ ਉਹਨੇ ਪੰਜਾਬ ਨੂੰ ਲੁੱਟਿਆ ਆ ਜਾਵੇ, ਇੱਕੋ ਹੀ ਜਗ੍ਹਾ ਤੇਰੀ ਜੇਲ੍ਹ ਬਸ। ਉਦੋਂ ਬਾਅਦ ਕਾਨੂੰਨ ਨੇ ਆਪਣਾ ਕੰਮ ਕਰਨਾ, ਅਸੀਂ ਆਪਣੇ ਵੱਲੋਂ ਪੇਸ਼ ਕਰ ਦੇਣਾ, ਕਾਗਜ਼ ਬਣਾ ਕੇ ਪੇਸ਼ ਕਰਨਾ ਕਿ ਕਾਨੂੰਨ ਹੈ। ਜੱਜ ਸਾਹਿਬਾਨ ਸਿਆਣੇ ਬੈਠੇ ਵੱਡੇ ਵੱਡੇ, ਉਹ ਕਰ ਦੇਣਗੇ ਆਪੀ। ਜ਼ਮਾਨਤ ਦੇਣੀ ਹੈ ਦੇ ਦੇਣ, ਨਹੀਂ ਜ਼ਮਾਨਤ ਦੇਣੀ ਨਾ ਦੇਣ। ਪਰ ਲੋਕ ਤਾਂ ਜੱਜਮੈਂਟ ਕਰੀ ਬੈਠੇ ਹੁੰਦੇ ਪਹਿਲੀ, ਵੀ ਇਹ ਤਾਂ ਬਹੁਤ ਖਾਂਦਾ ਓਏ। ਜਿਹੜੀ ਲੋਕਾਂ ਦੀ ਕਚਹਿਰੀ ਹੈ ਨਾ, ਉਹ 'ਚ ਸਿਫਾਰਿਸ਼ ਨਹੀਂ ਚੱਲਦੀ। ਦੂਜਿਆਂ 'ਚ ਚਲਾ ਲਓਗੇ ਤੁਸੀਂ, ਗਵਾਹ ਮਕਰਾ ਲਓਗੇ, ਵਕੀਲ ਮਹਿੰਗੇ ਕਰ ਲਓਗੇ, ਪਰ ਲੋਕਾਂ ਦੀ ਕਚਹਿਰੀ 'ਚ ਨਹੀਂ ਚੱਲਦੀ। ਲੋਕਾਂ ਦੀ ਕਚਹਿਰੀ ਕਦੋਂ ਲੱਗਦੀ ਹੈ? ਵੋਟਾਂ ਵੇਲੇ। ਆਹ ਦੇਖ ਲਓ, ਹੋ ਬੋਰ ਤੋਂ ਲੈ ਕੇ ਚੱਲ ਪੋ ਸਾਰੇ ਹੀ ਮਾਂਝ 'ਤੇ, ਲੋਕਾਂ ਨੇ ਕੀਤਾ ਕੰਮ। ਕਿਉਂਕਿ ਲੋਕਾਂ ਦੀ ਕਚਹਿਰੀ ਜਦੋਂ ਲੱਗੀ 2022 'ਚ, ਉਹ ਕਹਿੰਦੇ ਆ ਜਾਓ ਫਿਰ, ਹੁਣ ਕੋਈ ਵਕੀਲ ਨਹੀਂ ਦਿਖਾਉਣਾ ਤੁਹਾਨੂੰ। ਉਹ ਫਿਰਦੇ ਨੇ ਗਾਲਾਂ ਕੱਢਦੇ, ਮੈਨੂੰ ਹੀ ਗਾਲਾਂ ਕੱਢੀ ਜਾਂਦੇ। ਦੱਸੋ ਮੈਂ ਕੀ ਕੀਤਾ ਬਈ? ਆ ਜਲੰਧਰ ਜਿਹੜਾ ਆਉਂਦਾ ਸੀ ਮੈਨੂੰ ਗਾਲਾਂ, ਜਲੰਧਰ ਵਾਲੇ ਨੇ ਦੱਸਤਾ। ਜਦੋਂ ਮੈਨੂੰ ਤਾਂ ਦੱਸਿਆ, ਕਾਂਗਰਸੀ ਦਾ ਫੋਨ ਆਇਆ ਸੀ, ਕਹਿੰਦਾ ਜਦੋਂ 50,000 ਦੀ ਲੀਡ ਹੋ ਗਈ, ਅਸੀਂ ਤਾਂ ਫਿਰ ਰਜਾਈ 'ਚ ਪੈ ਗਏ ਵੀ ਸੋਈਏ ਕਾਹਨੂੰ, ਐਵੇਂ ਤੜਕੇ ਉੱਠੇ ਹੋਏ ਹਾਂ। ਮੈਂ ਕਿਹਾ ਵੀ ਲੋਕਾਂ ਨੇ ਦੱਬਿਆ ਬਟਨ, ਤਾਂ ਮੈਂ ਤਾਂ ਨਹੀਂ ਦੱਬਿਆ, ਦਬਾ ਕੇ ਆਇਆ। ਲੋਕਾਂ ਨੇ ਕੰਮਾਂ 'ਤੇ ਮੋਹਰ ਲਾਈ ਹੈ, ਲੋਕਾਂ ਨੇ ਸਾਡੀ ਇਮਾਨਦਾਰੀ 'ਤੇ ਮੋਹਰ ਲਾਈ ਹੈ। ਜਲੰਧਰ ਦੇ ਲੋਕਾਂ ਨੇ ਇਹ ਦੱਸਤਾ ਕਿ ਅਸੀਂ ਇਹੋ ਜਿਹੀਆਂ ਨਫ਼ਰਤ ਵਾਲੀਆਂ, ਬਰਾਦਰੀਆਂ ਵਾਲੀਆਂ ਗੱਲਾਂ ਨਹੀਂ ਕਰਦੇ, ਸਾਨੂੰ ਤਾਂ ਕੰਮ ਵਾਲੀਆਂ ਗੱਲਾਂ ਕਰੋ, ਸਾਡੇ ਧੀਆਂ ਪੁੱਤਾਂ ਨੂੰ ਰੁਜ਼ਗਾਰ ਮਿਲੂਗਾ, ਸੜਕਾਂ ਬਣਨ, ਨਾਲ ਬਿਜਲੀ ਮੁਫ਼ਤ ਆ ਗਈ। ਹੋਰ ਲੋਕਾਂ ਨੂੰ ਕੀ ਚਾਹੀਦਾ ਫਿਰ? ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਮਿਲਣੀਆਂ ਨੇ। ਜੇ ਤੁਹਾਨੂੰ ਲੱਗਦਾ ਕਿ ਆਪਣੇ ਵਾਲਾ ਸਾਡੇ ਵਾਲਾ, ਸਾਡੇ ਵਾਲੇ ਹੀ ਕਹਿੰਦੇ ਮੈਨੂੰ ਤਾਂ, ਵੀ ਸਾਡੇ ਵਾਲਾ ਠੀਕ ਕੰਮ ਕਰ ਰਿਹਾ ਹੈ, ਆਪਣੇ ਉਹੀ ਕੰਮ ਕਰ ਰਿਹਾ ਹੈ, ਉਹੀ ਗੱਲਾਂ ਜਿਹੜੀਆਂ ਸਟੇਜਾਂ 'ਤੇ ਕਰਦਾ ਸੀ ਉਹੀ ਗੱਲਾਂ ਸਰਕਾਰ 'ਚ ਰਹਿ ਕੇ ਕਰ ਰਿਹਾ, ਉਹ ਇਹੋ ਜਿਹੀ ਹੈ, ਬਦਲਿਆ ਨਹੀਂ, ਤਾਂ ਦੋਨੇ ਹੱਥ ਉੱਪਰ ਚੱਕ ਕੇ 2 ਨਾਅਰੇ ਲਾ ਕੇ ਸਾਡਾ ਹੌਸਲਾ ਵਧਾ ਦਿਓ, ਇਨਕਲਾਬ, ਇਨਕਲਾਬ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਤੁਹਾਨੂੰ। ਇਹਦੀ ਟਾਈਮ ਲਿਮਿਟ ਕਿੰਨੀ ਹੈ ਜੀ? 1 ਸਾਲ ਦੇ ਵਿੱਚ ਵਿੱਚ ਬਣ ਕੇ ਤਿਆਰ ਹੋ ਜੂ। ਆਪਾਂ ਇਹ ਨਹੀਂ ਹੁੰਦਾ ਕੰਮ ਵੀ ਇੱਕ ਵਾਰੀ ਨੀਂਹ ਪੱਥਰ ਰੱਖ ਲਿਆ, ਮੁੜ ਕੇ ਨੀਂਹ ਪੱਥਰ। ਮੈਂ ਤਾਂ ਆਪ ਕਹਿੰਦਾ ਰਿਹਾ ਇਹ ਗੱਲ ਵੀ ਪੰਜਾਬ 'ਚ ਨੀਂਹ ਪੱਥਰ ਜਿਹੜੇ ਨੇ ਉਹ 6-6 ਫੁੱਟ ਭਰਤ 'ਚ ਆ ਗਏ, ਉਦੋਂ ਬਾਅਦ ਇੰਨੀ ਭਰਤ ਪੈ ਗਈ, ਨੀਂਹ ਪੱਥਰੀ ਦੱਬੇ ਗਏ ਥੱਲੇ, ਸਮਾਨ ਹੀ ਨਹੀਂ, ਉਹ ਜਿਹੜੇ ਵਾਸਤੇ ਰੱਖਿਆ ਸੀ ਉਹ ਬਣੇ ਹੀ ਨਹੀਂ। ਸੋ ਇਹ ਜਿਹੜੇ ਨੀਂਹ ਪੱਥਰ ਆ ਸਾਡੇ ਵਾਲੇ, ਤੇ ਟਾਈਮ ਲਿਖਾਂਗੇ ਅਸੀਂ ਤਾਂ, 1 ਸਾਲ ਦੇ ਵਿੱਚ ਵਿੱਚ ਬਣ ਕੇ ਤਿਆਰ ਹੋਊਗਾ। ਇੱਥੇ ਜਿੱਦੇ ਪਹਿਲੇ ਦਿਨ SDM ਸਾਹਿਬ ਬੈਠੇ, ਪਹਿਲੇ ਦਿਨ ਜਿੱਦੇ ਲੋਕਾਂ ਨੇ ਕੰਮ ਕਰਾਉਣਾ ਆਇਆ, ਕੋਈ ਫਰਦ ਲੈਣ ਆਇਆ ਨਾ ਕੋਈ ਬਾਪੂ ਆਪਦੀ ਜ਼ਮੀਨ ਦੀ, ਉਹਦੇ ਉਹ ਤੋਂ ਉਦਘਾਟਨ ਕਰਾਵਾਂਗੇ, ਫਿਰ ਉਦਘਾਟਨ ਉੱਥੇ ਫਰਦ ਵਾਲੇ ਬਾਪੂ ਤੋਂ ਕਰਾਵਾਂਗੇ। ਸੋ ਇਸ ਕਰਕੇ ਮੈਂ ਕਹਿਣਾ ਅਫਸਰਾਂ ਨੂੰ ਵੀ, ਮੈਂ ਕਹਿਣਾ ਕਿ ਟਾਈਮ ਲਿਮਿਟ ਹੈ, 1 ਸਾਲ ਦੇ ਵਿੱਚ ਵਿੱਚ ਬਣਾਓ, ਔਰ ਮਟੀਰੀਅਲ ਵਧੀਆ ਪਾਇਓ, ਫਾਇਦਾ ਕੋਈ ਨਹੀਂ ਫਿਰ ਉਹ 5-1 ਦਾ ਮਸਾਲਾ ਪਾ ਦੋਗੇ, ਮੁੜ ਕੇ 13 ਆ ਜਾਣ ਫਿਰ 3 ਮਹੀਨਿਆਂ ਬਾਅਦ, ਜਿੱਥੇ 2-1 ਹੈ 2-1 ਹੋਏ, ਜਿੱਥੇ 3-1 ਹੈ 3-1। ਸੋ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਮੁੜ ਕੇ ਪਤਾ ਲੱਗੇ ਛੱਤ ਤੋਂ ਪਾਣੀ ਇੱਧਰ ਨੂੰ ਫਿਰਦਾ ਜੀ, ਉੱਧਰੋਂ ਬਾਲਟੀਆਂ ਧਰੀਆਂ ਹੋਈਆਂ ਨੇ AC ਥੱਲੇ, ਇਹ ਕੰਮ ਨਹੀਂ ਚੱਲਣਾ, ਜਮਾਂ ਨਵੇਂ ਮਾਡਰਨ ਬਣਾਉਣੇ ਨੇ, ਲੱਗੇ ਹੀ ਨਾ ਪਤਾ ਕਿ ਦਿੜਬੇ 'ਚ ਆ
या किसी होर मुल्क च बैठे है जे तहसीलां असीं तुहानूं बना के देवांगे, शानदार बिल्डिंगां बना के देवांगे। बहुत बहुत धन्यवाद, बहुत बहुत मेहरबानी। जिउंदे वसदे रहो, तरक्कियां करो, घरां दे विच खुशियां आउण, मेरे वल्लों यही दुआवां ने, यही अरदासां ने। बहुत सारे मेरे वीर प्रैस वाले, मेशी खड़ा है, शीतल खड़ा, सारे मित्र ने, सारे दोस्त ने, सो जिंदाबाद। सारे प्रैस तो पहला मेरे दोस्त भी ने, सो बहुत बहुत धन्यवाद। जॉन डियर भी खड़ा ग्राहां वाला, वाह जी वाह, धन्यवाद। जिउंदे वसदे रहो।